ਕਿਵੇਂ ਨਿਖੜੇ ਫਿਰਦੇ ਆ, ਕਿਸੇ ਦਾ ਫੌਂ ਨਹੀਂ ਪੈਂਦਾ। 70 ਸਾਲ ਹੋ ਗਏ ਸਾਡੇ ਤੇ, ਕਦੇ ਆ ਬਾਦਲਾਂ ਵਰਗੇ ਆ ਜਾਂਦੇ ਆ, ਕਦੇ ਕੈਪਟਨ ਵਰਗੇ ਆ ਜਾਂਦੇ ਆ, ਕਦੇ ਉਹ ਕੇਜਰੀਵਾਲ ਆ ਕੇ ਸਾਨੂੰ ਇੱਥੇ ਨਵੇਂ ਵਾਅਦੇ ਕਰ ਜਾਂਦਾ। ਹੁਣ ਸਿੱਧੂ ਆ ਗਏ, ਨਵਜੋਤ ਸਿੰਘ ਸਿੱਧੂ ਉਹ ਆ ਗਏ, ਅਸੀਂ ਉੱਧਰ ਨੂੰ ਉੱਲਰ ਜਾਂਦੇ ਹਾਂ, ਪਤਾ ਨਹੀਂ ਉਹ ਸਾਡਾ ਕੀ ਕਰਦੇ ਹੋਣਗੇ। ਕਰਨਾ ਕਿਸੇ ਨੇ ਕੁਛ ਨਹੀਂ ਜਦੋਂ ਤੱਕ ਅਸੀਂ ਸਵੈ ਪੜਚੋਲ ਕਰਕੇ, ਸਾਡੀ ਲੜਾਈ ਕੀ ਆ ਇਹ ਨਹੀਂ ਪਛਾਣਦੇ। ਔਰ ਇਹ ਗੱਲ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨੇ ਪਛਾਣ ਲਈ ਸੀ ਜਦੋਂ ਉਹਨਾਂ ਨੇ ਕੌਮ ਨੂੰ ਇਹ ਕਿਹਾ ਸੀ ਵੀ ਇਹ ਗੁਲਾਮੀ ਤੁਹਾਨੂੰ ਗਲੋਂ। ਰੁਕੋ ਜਰਾ, ਸਬਰ ਕਰੋ, ਬੋਲਾ ਧੱਕਾ ਬੁੱਕੀ ਨਹੀਂ ਕਰਨੇ ਕਾ, ਆਰਾਮ ਸੀ ਲੈਣੇ ਕਾ। ਮੇਰੇ ਹੱਥ ਚ ਉਹ ਬੜੀ ਵਾਇਰਲ ਹੋਈ, ਫਿਰ ਕੋਈ ਹੋਰ ਕਈ ਤਰ੍ਹਾਂ ਦੀਆਂ ਪੋਸਟਾਂ ਵਾਇਰਲ ਹੋ ਰਹੀਆਂ ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਨਾਲ ਮੇਰਾ ਕੰਪੈਰੀਜ਼ਨ ਕੀਤਾ ਜਾ ਰਿਹਾ, ਜਾਂ ਇਹ ਕਹਿ ਲਓ ਵੀ ਇਹੀ ਕਿਹਾ ਜਾ ਰਿਹਾ ਵੀ ਉਹਨਾਂ ਤੋਂ ਬਾਅਦ ਦੇਖੋ ਸਾਨੂੰ ਇੱਕ ਹੋਰ ਆਗੂ ਮਿਲ ਗਿਆ। ਇੱਕ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ, ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਸੰਤ ਸੀ ਜਿਹੜੇ ਇੱਕ ਰੂਹਾਨੀ ਸ਼ਖਸੀਅਤ ਸੀ, ਅਤੇ ਮੈਂ ਇੱਕ ਆਮ ਮਨੁੱਖ ਹਾਂ, ਬੜੀਆਂ ਕਮੀਆਂ ਮੇਰੇ 'ਚ, ਅਤੇ ਉਹਨਾਂ ਨਾਲ ਮੁਕਾਬਲਾ ਤਾਂ ਕਿਸੇ ਵੀ ਲੈਵਲ 'ਤੇ ਜਾ ਕੇ ਨਹੀਂ ਹੋ ਸਕਦਾ। ਉਹਨਾਂ ਦੇ ਪੈਰ ਅਰਗੇ ਵੀ ਨਹੀਂ ਆਪਾਂ ਜੇ ਐਂ ਕਹੀਏ। ਕਿਉਂ ਇਹ ਗੱਲ ਸਮਝਣੀ ਸਾਡੇ ਲਈ ਕਿਉਂ ਬੜੀ ਜ਼ਰੂਰੀ ਹੁੰਦੀ ਆ, ਇੱਕ ਨਾ ਸੈਂਸ ਆਫ ਪ੍ਰਪੋਰਸ਼ਨ ਹੁੰਦਾ ਵੀ ਬੰਦਿਆਂ ਨੂੰ ਕਿੱਥੇ ਕੁ ਰੱਖਣਾ। ਰੁਕੋ ਜਰਾ, ਸਬਰ ਕਰੋ, ਬੋਲਾ ਧੱਕਾ ਬੁੱਕੀ ਨਹੀਂ ਕਰਨੇ ਕਾ, ਆਰਾਮ ਸੀ ਲੈਣੇ ਕਾ। ਅਮਰੀਕਾ ਦਾ ਦਿਲ ਆ ਉਹ ਮੈਨਹੈਟਨ, ਡਾਊਨਟਾਊਨ ਮੈਨਹੈਟਨ, ਉੱਥੇ ਜਦੋਂ ਨਗਰ ਕੀਰਤਨ ਹੁੰਦਾ ਨਾ ਤਾਂ ਸਾਰਾ ਸ਼ਹਿਰ ਬੰਦ ਹੁੰਦਾ। ਅਮਰੀਕਾ ਵਾਲਿਆਂ ਦੀ, ਉਸ ਅਮਰੀਕਾ ਵਾਲਿਆਂ ਦੇ ਝੰਡੇ ਦੇ ਨਾਲ ਖਾਲਸਾਈ ਨਿਸ਼ਾਨ ਸਾਹਿਬ ਝੂਲਦਾ। ਦਸਵੇਂ ਪਾਤਸ਼ਾਹ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਅੰਮ੍ਰਿਤ ਛਕਾ ਰਹੇ ਸੀ ਤੇ ਕੁਛ ਅੰਮ੍ਰਿਤ ਬਚ ਗਿਆ, ਸਿੰਘਾਂ ਨੂੰ ਕਹਿੰਦੇ ਸਰੋਵਰ ਚ ਪਾ ਦੋ, ਸਿੰਘਾਂ ਨੇ ਸਰੋਵਰ ਚ ਪਾਤਾ, ਕੁਛ ਫੇਰ ਬਚ ਗਿਆ, ਕਹਿੰਦੇ ਐਂ ਕਰੋ ਇਹਨਾਂ ਨੂੰ ਅੱਖਾਂ ਤੇ ਕਰੀਰਾਂ ਤੇ ਛਿੜਕ ਦੋ। ਤੇ ਸਿੰਘ ਕਹਿੰਦੇ ਵੀ ਗੁਰੂ ਸਾਹਿਬ ਇਹ ਕੀ ਕੌਤਕ ਆ, ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਪੰਥ ਆ, ਇਹਨੇ ਅੱਖਾਂ ਤੇ ਕਰੀਰਾਂ ਚੋਂ ਪੈਦਾ ਹੋ ਜਾਇਆ ਕਰਨਾ, ਸੋ ਇਹਨੂੰ ਕੌਣ ਮਾਰ ਲੂ ਜੇ ਅਸੀਂ ਅਮਰੀਕਾ ਦੇ ਮੈਨਹੈਟਨ ਚ ਜਾ ਕੇ ਖਾਲਸਾ ਹੀ ਨਿਸ਼ਾਨ ਸਾਹਿਬ ਅਮਰੀਕਾ ਦੇਸ਼ ਦੇ ਝੰਡੇ ਦੇ ਨਾਲ ਚਲਾ ਸਕਦੇ ਹਾਂ। 84 ਚ ਇੰਦਰਾ ਗਾਂਧੀ ਦਾ ਕਤਲ ਕਰਤਾ ਸੀ, ਸਾਡੇ ਨਾਲ ਐਂ ਹੋਇਆ, ਫਿਰ ਤਾਂ ਰਾਜੀਵ ਗਾਂਧੀ ਨੂੰ ਵੀ ਅਸੈਸੀਨੇਟ ਕੀਤਾ ਸੀ, ਉਦੋਂ ਨਸਲ ਕੁਸ਼ੀ ਨਹੀਂ ਹੋਈ। ਨਥੂਰਾਮ ਗੋਡਸੇ ਨੇ ਮਹਾਤਮਾ ਗਾਂਧੀ ਨੂੰ ਫਾਦਰ ਆਫ ਦਾ ਨੇਸ਼ਨ ਨੂੰ ਗੋਲੀ ਮਾਰੀ ਸੀ, ਉਦੋਂ ਕਿਉਂ ਨਹੀਂ ਨਸਲ ਕੁਸ਼ੀ ਹੋਈ, ਪਰ ਸਾਡੇ ਨਾਲ ਹੀ ਨਸਲ ਕੁਸ਼ੀ। 8 ਮਹੀਨਿਆਂ ਦਾ ਘੇਰਾ ਸੀ ਆਨੰਦਪੁਰ ਸਾਹਿਬ ਦੇ ਕਿਲੇ ਦਾ, ਤੇ ਉਦੋਂ ਬਾਅਦ 40 ਬੰਦੇ ਸੀ ਚਮਕੌਰ ਦੀ ਗੜੀ ਚ, 40 ਬੰਦਿਆਂ ਨੇ ਇਤਿਹਾਸ ਲਿਖਤਾ ਸੀ, ਉਹੀ ਚਾਹੀਦੇ ਆ। ਗੱਲ ਆਈ ਆ ਵੀ ਪੰਜਾਬ ਫੈਸਲਾ ਕੁੰਨ ਲੜਾਈ ਲੜ ਰਿਹਾ, ਔਰ ਬਾਬਾ ਦੀਪ ਸਿੰਘ ਵਾਲੀ ਜਿਹੜੀ ਲਕੀਰ ਖਿੱਚੀ ਗਈ ਖੰਡੇ ਨਾਲ, ਹੁਣ ਤੁਸੀਂ ਵੇਖ ਲਓ ਟੱਪਣੀ ਆ ਕਿ ਨਹੀਂ ਟੱਪਣੀ। ਜਿਹੜੇ ਡਰਦੇ ਆ ਉਹ ਬਹਿ ਜਾਓ ਦੂਜੇ ਪਾਸੇ, ਜਿਨ੍ਹਾਂ ਨੇ ਅਸਲ ਆ ਜਿਹੜੇ ਉਹ ਟੱਪਣਗੇ। ਫਿਰ ਜਦੋਂ ਸੰਘਰਸ਼ ਲੜੇ ਜਾਂਦੇ ਆ, ਕੋਈ ਲੜਾਈ ਵਿੱਢੀ ਜਾਂਦੀ ਆ, ਉੱਥੇ ਛੋਟੇ ਮੋਟੇ ਨੁਕਸਾਨ ਝੱਲਣੇ ਪੈਂਦੇ ਆ। 18ਵੀਂ ਸਦੀ ਚ ਸਿੰਘਾਂ ਨੇ ਘੋੜਿਆਂ ਦੀਆਂ ਕਾਠੀਆਂ ਤੇ ਬਹਿ ਕੇ ਤੇ ਛੋਲੇ ਖਾ ਕੇ ਗੁਜ਼ਾਰਾ ਕੀਤਾ ਸੀ, ਤਾਂ ਰਾਜ ਮਿਲਿਆ।